12 मिनट हो गया तकरीबन चिकन साढ़ा हाफ जरा गल गया वा ठीक है ते हरा धनिया ऐड कर देना जी अस्सलाम वालेकुम कैसे हो प्यार दोस्तों उम्मीद करता हूँ आप सब ठीक ठाक हो गए और खैर खैरियत से हो गए तो आज शेफ शान वाला क्या हुआ काली मिर्च यानी कि ब्लैक पेपर चिकन कढ़ाई की रेसिपी लेके आया वा बिल्कुल सिंपल मसाले और सिंपल इंग्रेडिएंट ते हुन फटाफट देख लिया रेसिपी ਨੂੰ ਇਹਦੇ ਵਿੱਚ ਇੱਕ ਲੋ ਸਟੈਪ ਉਹਨੂੰ ਫੋਲੋ ਕਰਾਂਗੇ ਤੇ ਇਨਸ਼ਾਅੱਲਾ ਚਿਕਨ ਤੁਹਾਡਾ ਸੌਫਟ ਔਰ ਜ਼ਬਰਦਸਤ ਜ਼ਾਇਕੇਦਾਰ ਬਣੇਗਾ ਤੇ ਆइए देख लिए फटाफट रेसिपी ਨੂੰ चिकन ਲਾ ਲੈਣਾ ਵਾ 1 ਕਿਲੋ ਚਿਕਨ ਲੈ ਕੇ ਉਹਨੂੰ ਧੋਣਾ ਨੀਗਾ ਉਹਨੂੰ ਲਾ ਲੈਣਾ ਵਾ ਨਮਕ ਠੀਕ ਹੈ ਸਾਰੇ ਚਿਕਨ ਨੂੰ ਨਮਕ ਲਾ ਲੈਣਾ ਵਾ ਨਮਕ ਲਾ ਕੇ ਇਹਨੂੰ ਤਕਰੀਬਨ 1 ਘੰਟਾ ਰੈਸਟ ਦੇ ਦੇਣੀ ਆ ਪੌਣਾ ਘੰਟਾ ਰੈਸਟ ਦੇਣੀ ਆ ਘੱਟ ਤੋਂ ਘੱਟ ਵੀ ਦਵੋ ਤੇ ਅੱਧਾ ਘੰਟਾ ਲਾਜ਼ਮੀ ਦਵੋ ਇਹਦੇ 'ਚ ਇਹ ਹੋਏਗਾ ਕਿ ਅਸੀਂ ਸਿਰਕਾ ਵਗੈਰਾ ਲਾਉਂਦੇ ਹਾਂ ਨਾ ਉਹ ਸਿਰਕੇ ਨਾਲ ਮਤਲਬ ਹੈ ਉਹਨਾਂ ਵਿੱਚ ਆਇਰਨ ਦੇ ਐਸਿਡਸ ਆਫ ਕੈਮੀਕਲ ਨਮਕ ਦੇ ਵਿੱਚ ਕੈਮੀਕਲ ਨਹੀਂ ਹੈਗਾ ਤੇ ਇਸ ਤੋਂ ਜਿਹੜਾ ਨਾ ਇੱਕ ਤੇ ਇਹ ਚਿਕਨ ਤੁਹਾਡਾ ਸੌਫਟ ਬਣੇਗਾ ਦੂਸਰੀ ਗੱਲ ਆ ਕਿ ਚਿਕਨ ਜਿਹੜਾ ਤੁਹਾਡਾ ਨਾ ਖੁਰਦਾ ਨਹੀਂਗਾ ਇਨਸ਼ਾਅੱਲਾ ਪੂਰੇਗਾ ਨਹੀਂਗਾ ਤੇ ਜਿਨੋਂ ਵੀ ਤੁਸੀਂ ਲੈਗ ਪੀਸ ਲੈਣਾ ਨਾ ਇਹ ਹੱਡੀ ਹੁੰਦੀ ਨਾ ਇਹ ਹੱਡੀ ਤੋਂ ਪੀਸ ਕਟਾਇਆ ਕਰੋ ਤਾਂ ਕਿ ਇਹਦਾ ਜਿਹੜੀ ਨਾ ਸਾਰਾ ਰੇਸ਼ੋ ਇੱਥੇ ਆਣ ਕੇ ਇਹ ਚਿਕਨ ਦੇ ਅੰਦਰ ਜਿਹੜਾ ਨਾ ਇੱਕ खूबसूरती जी आई जाती है चिकन के उपर लैग के उपर फिर नमक नामी असी मतलब कि लाता लाने तो बाद असी इनू फिर तकरीबन अद्धे घंटे बाद धो लेना वा फिर साफ पानी ना धो के इनू अच्छे तरीके नाल निचोड़ लेना वा फिर असी इस्तेमाल करना जी एक कढ़ाई ला लैनी है कढ़ाई के अंदर असी हुण ऐड करना वा ऑयल या घी हाफ कप के करीब असी ऐड कर देना जी चुलेदा सोचौन करके ऑयल या घी पैन ਦੇ ਅੰਦਰ ਐਡ ਕਰ ਦੇਣਾ ਜੀ ऑयल ਐਡ ਕਰ ਦਿੱਤਾ ਵਾ ਦਾ ਜਿਹੜੇ ਖਲੀਆਂ ਨਾ ਉਹਨਾਂ ਨੂੰ ਚੌਪ ਕਰ ਲੈਣਾ ਇਸ ਤਰ੍ਹਾਂ ਨਾ ਚੌਪ ਕਰ ਲੈਣਾ ਇਸ ਤਰ੍ਹਾਂ ਚੌਪ ਕਰਕੇ ਇਹ ਤਕਰੀਬਨ 10 ਤੋਂ 12 ਖਲੀਆਂ ਵਾ ਇੱਕ ਚਮਚ ਪੀਸਾ ਕੁਟਿਆ ਹੋਇਆ ਅਦਰਕ ਦੋਨੋਂ ਚੀਜ਼ਾਂ ਐਡ ਕਰ ਦੇਣੀਆਂ ਚੁੱਲ੍ਹਾ ਜਿਹੜਾ ਤੇਜ਼ ਨਹੀਂ ਰੱਖਣਾ ਜਾਂ ਫਰਾਈ ਕਰਨਾ ਸਿਰਫ 4 ਤੋਂ 5 ਸਕਿੰਟ ਵਾਸਤੇ ਜੀ एक चम्मच नमक ऐड कर देना वैसे ठीक है फ्राई कर लिया असी तकरीबन 5 ਤੋਂ 6 ਸਕਿੰਟ ਵਾਸਤੇ ਤੇ ਅਸੀਂ ਚਿਕਨ ਨੂੰ ਐਡ ਕਰ ਦੇਣਾ ਚੁੱਲ੍ਹਾ ਦਾ ਮੀਡੀਅਮ ਤੇ ਰੱਖਣਾ ਜ਼ਿਆਦਾ ਹਾਈ ਤੇ ਨਹੀਂ ਰੱਖਣਾ ਜਦੋਂ ਕਲਰ ਚੇਂਜ ਹੋ ਜਾਏ ਤੇ ਉਦੋਂ ਅਸੀਂ ਇਹਦੇ ਵਿੱਚ 1 ਕੱਪ ਪਾਣੀ ਐਡ ਕਰ ਦੇਣਾ चिकन का जरा कलर है चेंज हो गया वा उन्हें दे चसी एक कप पानी ऐड कर दे तो ना ठीक है ये 10 ਤੋਂ 12 ਮਿੰਟ ਹੋ ਗया तकरीबन चिकन साढ़ा हाफ जरा गल गया वा ठीक है ਹੁਣ ਇਹਦੇ ਵਿੱਚ ਐਡ ਕਰਨੀਆਂ ਮੈਂ ਚੀਜ਼ਾਂ ਦੋ ਤਿੰਨ ਉਹ ਵੀ ਐਡ ਕਰਨੀਆਂ ਆ ਪਾਣੀ ਵੀ ਜਿਹੜਾ ਨਾ ਸਾਡਾ ਖੁਸ਼ਕ ਹੋਣ ਤੇ ਆਇਆ ਵਾ ਡਰਾਈ ਹੋਣ ਤੇ ਆਇਆ ਹੁਣ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਐਡ ਕਰਨੀਆਂ ਤੇ ਚੁੱਲ੍ਹਾ ਜਿਹੜਾ ਮੀਡੀਅਮ ਤੇ ਰੱਖਣਾ ਠੀਕ ਆ ਕਾਲੀ ਮਿਰਚ ਪਾਊਡਰ ਐਡ ਕਰਨੀ ਆ ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਕਰਨੀ ਆ 1 ਚਮਚ ਹਰੀਆਂ ਮਿਰਚਾਂ ਐਡ ਕਰਨੀਆਂ ਹਰੀਆਂ ਮਿਰਚਾਂ ਐਡ ਕਰਨੀਆਂ ਵਾ 6 ਤੋਂ 7 ਅਦਦ ਉਹਨਾਂ ਨੂੰ ਸਲਾਈਸ ਕਰ ਲੈਣਾ ਵਾ ਉਹਨਾਂ ਨੂੰ ਐਡ ਕਰ ਦੇਣਾ ਜੀ ਦੇਸੀ ਘਿਓ ਲੈ ਲੈਣਾ ਵਾ 3 ਤੋਂ 4 ਚਮਚ ਉਹ ਐਡ ਕਰਨਾ ਜਬ ਬਟਰ ਹੈਗਾ ਮੱਖਣ ਹੈਗਾ ਉਹ ਐਡ ਕਰ ਲਈਏ ਜੀ ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ ਵਾ ਉਹਨਾਂ ਸੀ ਪਾਉਣ ਲੈਣਾ ਵਾ ਠੀਕ ਆ ਆਟੋ 5 ਮਿੰਟ ਬਾਅਦ ਨਾ ਆ ਸਾਡਾ ਮਿਕਸਸ ਗਾੜਾ ਹੋਣਾ ਸ਼ੁਰੂ ਹੋ ਗਿਆ ਵਾ ਤੇ ਇਹਦੇ ਅੰਦਰ ਪਾਣੀ ਜਿਹੜਾ ਵਾ ਨਾ ਰਿਲੀਜ਼ ਹੋ ਗਿਆ ਬਾਹਰ ਖੁਸ਼ਕ ਹੋ ਗਿਆ ਹੁਣ ਜਦੋਂ ਘਿਓ ਆ ਗਿਆ ਸਮਝ ਲਓ ਸਾਡਾ ਚਿਕਨ ਜਿਹੜਾ ਰੈਡੀ ਹੋ ਜਾਏਗਾ ਤੇ ਇਹਨੂੰ ਉਨੀ ਦੇਰ ਅਸੀਂ ਖੁਸ਼ਕ ਕਰਨਾ ਵਾ ਜਿੰਨੀ ਦੇਰ ਆਇਲ ਨਾ ਆ ਜਾਏ ਠੀਕ ਆ ਆਇਲ ਆਏਗਾ नीचे ऑयल आ जाएगा फिर समझ लो चिकन जरा ब्लैक पेपर पुन हो जाएगा पानी जरा अच्छे तरीके से ड्राई हो गया वा
oil वगैरह घी वगैरह आ गया वा ਉਹਨ ਇਹਦੇ ਵਿੱਚ ਇੱਕ ਅਦਦ ਲੈਮਨ ਜੂਸ ਐਡ ਕਰਾਂਗੇ ਤੇ ਹਰਾ ਧਨੀਆ ਐਡ ਕਰ ਦੇਣਾ ਜੀ अच्छे तरीके ना मिक्स कर लेना जी धनिया अच्छे तरीके ना मिक्स हो जाएगा फिर इसे प्लेट कर लेंगे चलो रेसिपी ਜਿਹੜੀ ਹੈ ਬਹੁਤ ਡਿਲੀਸ਼ੀਅਸ ਹੈ ਜ਼ਬਰਦਸਤ ਬਣੀ ਹੈ ਅਗਰ ਤਾਂ ਤੁਸੀਂ ਪਰਾਂਠੇ ਨਾਲ ਖਾਓਗੇ ਨਾ ਤੇ ਆ ਹੈ ਮਜ਼ੇ ਆ ਜਾਣਗੇ ਤੇ ਨਾਨ ਹੋਵੇ ਤਾਂ ਉਹ ਤੋਂ ਵੀ ਵਧੀਆ ਹੋ ਜਾਏਗਾ ਰੋਗਨੀ ਨਾਨ ਨਾਲ ਜਿਹੜਾ ਨਰਮ ਸੌਫਟ ਹੁੰਦਾ ਉਹਦੇ ਨਾਲ ਖਾਵਾਂਗੇ ਬੜੀ ਡਿਲੀਸ਼ੀਅਸ ਉਹ ਜ਼ਬਰਦਸਤ ਰਹੇਗੀ ਹੈ ਤੇ ਬਿਲਕੁਲ ਸਿੰਪਲ ਜੀ ਰੈਸਿਪੀ ਹੈ ਮਿਲਤੇ ਹੈ ਨੈਕਸਟ ਰੈਸਿਪੀ ਦੇ ਅੰਦਰ ਨੈਕਸਟ ਵੀਡੀਓ ਦੇ ਅੰਦਰ ਤੇ ਅੱਲਾ ਹਾਫਿਜ਼